ਵੀਰੋ 20 ਤਵੀਆਂ ਤਿੰਨਾਂ ਪਿੱਛੇ, ਅਰਜਨ ਪਿੱਛੇ ਵੀ, ਸਵਰਾਜ ਦੇ ਤੇ ਜਮੀਨ ਤਿੰਨਾਂ ਪਿੱਛੇ 20 ਤਵੀਆਂ ਹੀ ਆ। ਸਵਰਾਜ 2200 ਦੇ ਨੇੜੇ ਗੇੜ ਚੱਲਦਾ ਹੁਣ, 2200 ਚੱਕਰ ਤੇ ਹੌਲੈਂਡ 2000 ਚੱਕਰ ਤੇ, 2000 ਜਾਂ 2050 ਚੱਕਰ ਤੇ ਅਰਜਨ ਪੂਰੇ 2000 ਚੱਕਰ ਤੇ ਚੱਲਦਾ ਵੀਰੋ। ਸਵਰਾਜ ਵਾਲੀਆਂ ਤਵੀਆਂ ਸਭ ਤੋਂ ਘੱਟ ਜ਼ੋਰ ਲਵਾਉਂਦੀਆਂ ਤੇ ਸਭ ਤੋਂ ਵੱਧ ਉਹ ਅਰਜਨ ਵਾਲੀਆਂ ਲਵਾਉਂਦੀਆਂ, ਮਤਲਬ ਐਡੀਸ਼ਨ ਦੀਆਂ ਤਵੀਆਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਲਵਾਉਂਦੀਆਂ ਅਰਜਨ ਵਾਲੀਆਂ। ਚੱਕਰ 0 ਡ੍ਰੌਪ ਕਰਦਾ, 0 2000 ਤੇ ਚੱਲਦਾ ਤੇ 2000 ਤੇ ਰਹਿੰਦਾ। ਸਵਰਾਜ ਵਾਲੇ ਪੂਰਾ ਖੁੱਲਿਆ ਨੇਗਾ, ਐ ਨਾ ਇਹਦਾ ਨੋਰਮਲ ਜਾਂ ਜੈਨੂਨ ਹੀ ਆ। 25 ਘੰਟੇ ਚੱਲਿਆ ਵਾ, ਲੋਡ ਤੇ ਵੀ ਹਾਲ ਨਾਲ ਅੱਜ ਹੀ ਚੱਲਿਆ। ਪਹਿਲੋਂ ਮਲਚਰ ਤੇ ਜ਼ਿਆਦਾ ਸਵਰਾਜ ਚੱਲਦਾ ਰਿਹਾ। ਤੇ ਵੀਰੋ ਪਲੋ ਵਾਲੀ ਪੈੜੀ ਆ, ਜਿੱਦਾਂ ਆਪਾਂ ਅੱਗ ਲਾਉਣ ਤੋਂ ਬਾਅਦ ਤਵੀਆਂ ਫੇਰਦੇ ਆ, ਤੇ ਪਲੋ ਵਾਲੇ ਖੇਤ ਵਿੱਚ ਉਸ ਤੋਂ ਵੱਧ ਤਵੀਆਂ ਵਰਦੀਆਂ ਵਾ, ਮਤਲਬ ਉਨੀਆਂ ਹੀ ਖੁੱਲੀਆਂ। ਤਾਂ ਅੱਗ ਲਾਏ ਵਾਲੇ ਖੇਤ ਦੇ ਵਿੱਚ ਹੀ ਨਗਾਈਆਂ ਹੈਗੀਆਂ ਤੇ ਉਹਦੇ ਤੇਰੇ ਗੇੜ ਦੇ ਵੀ ਤਵੀਆਂ ਇੰਨੀਆਂ ਖੁੱਬਦੀਆਂ ਨਹੀਂ। ਤੇ ਐਡੀਸ਼ਨ 2000 ਤੇ ਚੱਲਦਾ 7500 ਚੱਕਰ ਤੋੜਦਾ ਵੱਧ ਤੋਂ ਵੱਧ ਪਹਿਲੇ ਹਾਈ 'ਚ। ਐਡੀਸ਼ਨ ਪਹਿਲੇ ਹਾਈ 'ਚ, ਸਵਰਾਜ ਵੀ ਪਹਿਲੇ ਹਾਈ 'ਚ ਤੇ ਅਰਜਨ ਚੌਥੇ ਲੋਹ 'ਚ।